तिड़के चढ़ते हैं माशाल्लाह से भाई। जान मार रहे हैं तेरा भला हो जे बड़ा उच्चा ही उस्ताद जी दरख्त लगे वेख के मैं ओए होए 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 वो तेरे खड़ाक इन्हां ਨੂੰ 10000 ਦਾ ਇੱਕ ਦੇਣਾ ओए हो आ किन्ने फुट ते होना वा ਇਹ 225 2 किलोमीटर से उच्चा होना ना पैराशूट पाया उड़दा ही है ओए हो रोहन ने वे पड़ियां दोवें नहीं तू केरदा ਮਾੜਿਆ ਲੱਗ ਕੇ ਪਛਾਣ ਵੀ ਭਜਾਣ ਵਾਲੀ ਗੱਲ ਹੈ ਆ ਵੇ ਪਰ ਉਹ ਲੱਗਾ ਹੀ ਓਏ ਦੋਰਾ ਤੇਰਾ ਹੀ ਹੋਇਆ ਪਿਆ ਕੰਮ ਇੱਥੇ ਆ ਵੇ ਬੌਸ ਖਲੋਤੀ ਸਾਹਮਣੇ ਮਹਿਰਾਨ वो तो खान बैठे ही नहीं हैं जो आए हो थल्ले देखो बहुत ही थल्ले ਆਪਾਂ ਉਹ ਸਾਰਿਆਂ ਤੋਂ ਉੱਤੋਂ ਥੱਲੇ ਆਏ ਹਾਂ ਹਨਾ ਹੁੰਦਾ ਜਿਹੜੀਆਂ ਦਾ ਤੁੱਕ ਤੇ ਹੀ ਹੈ ਇੱਥੇ ਲਿਆਉਣ ਦਾ ਨਾ ਭਜਾਈ ਵੇਖਦੀ ਬਈ ਰਾਜ਼ਾ ਨੂੰ ਗੱਲ ਕਰ ਤੇਰੀ ਮਿਹਰਬਾਨੀ ਨਾਮ ਨਾਲ ਓਏ ਆ ਰਿਹਾ ਪਿੱਛੇ ਇਹ ਆਇਓ ਕਾਂ ਸਾਹਿਬ ਗੱਡੀ ਨਹੀਂ ਨਾ ਲਿਆਏ ਨਹੀਂ ਇਸਲਾਮਾਬਾਦ ਮੈਂ ਇਸੇ ਲਈ ਨਹੀਂ ਲਿਆਏ ਇਹ ਜਗ੍ਹਾ ਕਿਹੜੀ ਆ ਜਿਹੜਾ ਨਾਲ ਲਿਆਂਦਾ ਹੈ ਭਾਈ ਜਾਨ ਇਹ ਜਗ੍ਹਾ ਕਿਹੜੀ ਬਾਲਾਕੋਟ ਆ ਹੈ ਬਾਲਾਕੋਟ ਪਹੁੰਚਣਾ ਨਹੀਂ ਆਹ ਜਗ੍ਹਾ ਪਿੱਛੇ ਕਿਹੜੀ ਰਹਿ ਗਈ ਜੇ ਆ ਜਿਹੜਾ ਗੁਸਰਦਾ ਹੈ ਜਿਹਨੂੰ ਇੰਨੀ ਗਲਤੀ ਕਰਾਤੀ ਉਹਨੇ ਤਾਂ ਦਿਲ ਹੀ ਨਹੀਂ ਕਰਦਾ ਹੁਣ ਨਾਲ ਪਾਉਣ ਨੂੰ ਇਹ ਆਪ ਸੁਤਾ ਬੀਐਸ ਚੱਕਾ ਮਾਰ ਬਾਲਾਕੋਟ ਸੀ ਇਹ ਕਿਹੜਾ ਇਹ ਵੀ ਬੰਦਾ ਅਗਲੇ ਦਿਨ ਹੀ ਵਾਪਸ ਆਉਂਦਾ ਠੀਕ ਆ ਉਹ ਲਾਂਗੀ ਇੱਕੋ ਹੀ ਰੋਡ ਤੁਰਿਆ ਜਾਂਦਾ ਵੀ ਤੇ ਕੀ ਭੁੱਲਣਾ ਆਪਾਂ ਤਾਂ ਕਿੱਦਾਂ ਚੜਾਈ ਚੜੇ ਮੈਨੂੰ ਗੱਡੀ ਦਾ ਆਪਾਂ ਆਪੇ ਚੜ੍ਹਨੀ ਨਹੀਂ ਆ